प्राइम न्यूज 24 में आपका स्वागत है। मैं हूं अग्रिमा जादौन और खबर गुरदासपुर से है। 7, 8 और 9 दिसंबर को पंजाब की सभी अनाज मंडियां रहेंगी हड़ताल पर। हर जिले से रोजाना आढ़तियों का जत्था जाएंगे दिल्ली किसानों की हिमायत में। खेती सुधार कानून के खिलाफ चल रहे दिल्ली में किसानों के आंदोलन में आढ़ती और मजदूर वर्ग ने भी बड़े जत्थों के रूप में शामिल होने का फैसला लिया। पटाला एक होटल में पंजाब आढ़ती एसोसिएशन ने प्रेस कॉन्फ्रेंस की। प्रेस कॉन्फ्रेंस में आढ़ती एसोसिएशन पंजाब प्रधान विजय कालड़ा विशेष तौर पर पहुंचे। अध्यक्ष विजय कालड़ा और उप अध्यक्ष अमरजीत सिंह ने मीटिंग में पत्रकारों के साथ बातचीत करते हुए कहा कि 5 जून से ही वह किसानों के संघर्ष के साथ हर पक्ष से सहयोग कर रहे हैं। 3 महीनों से अधिक किसानों को धूप में संघर्ष करते हो गए हैं और अब ठंड में भी किसान दिल्ली में खेती कानून को रद्द कराने के लिए संघर्ष कर रहे हैं, लेकिन केंद्र सरकार के कान पर जूं तक नहीं सरक रही। किसानों ने हमेशा ही संघर्ष में जीवन व्यतीत किया है, लेकिन केंद्र सरकार किसानों के संघर्ष को खाली स्थान ही बता रही है, जो कि बहुत ही निंदनीय है। प्रधान वी की राज्य भर में आरती 7, 8 और 9 दिसंबर को अनाज मंडियां पूर्ण तौर पर बंद रखेंगे। मीटिंग में यह फैसला लिया गया है कि 7 दिसंबर को आरतियों की 50 गाड़ियों का पहला काफिला, जिसमें मोगा, लुधियाना और फतेहगढ़ साहब के आरती खन्ना मंडी से दिल्ली को रवाना होंगे। 8 दिसंबर को तरन तारण, अमृतसर, गुरदासपुर के आरतियों का काफिला दिल्ली के लिए जाएगा और 9 दिसंबर को भटिंडा, मानसा, संगरूर जिलों के मजदूर और मुनीम दिल्ली की तरफ कूच करेंगे। उन्होंने कहा कि मोदी सरकार आरएसएस के इशारों पर देश को तबाह करने में लगी हुई है और ताकत के नशे में किए बिलों को वापस नहीं ले रही, लेकिन किसानों, आढ़तियों, मजदूरों और व्यापारियों का यह संघर्ष केंद्र सरकार की मोदी सरकार को झुका कर ही रहेगा। प्राइम न्यूज 24 के लिए गुरदासपुर से जतिंदर कुंडल की रिपोर्ट। इस तरह के अभी 26 तारीख नूं काफलियां दे नाल गए हैं। टोटल पंजाब दे मंडियां दी असीं मीटिंग करके हर बार्डर ते गए हैं। जित्थों तक पहुंच सके असीं पहुंचे। कोई साथी साडे सिंघू बार्डर ते पहुंचे, टिकरी बार्डर ते पहुंचे, उस तों बाद असीं वापस आ गए। ਹੁਣ ਅਸੀਂ 7 ਤਰੀਕ ਤੋਂ 7, 8, 9 ਤਿੰਨ ਦਿਨ ਲਗਾਤਾਰ ਪੰਜਾਬ ਦੀਆਂ ਮੰਡੀਆਂ ਸੰਪੂਰਨ ਬੰਦ ਰਹਿਣਗੀਆਂ। ਕੱਲ ਮੈਂ ਮੋਗਾ, ਲੁਧਿਆਣਾ ਤੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਮੀਟਿੰਗ ਕੀਤੀ ਸੀ। ਅੱਜ ਮੈਂ ਤਰਨਤਾਰਨ ਜ਼ਿਲ੍ਹੇ ਦੀ ਮੀਟਿੰਗ ਕਰਕੇ ਆਇਆ, ਅੰਮ੍ਰਿਤਸਰ ਜ਼ਿਲ੍ਹੇ ਦੀ ਮੀਟਿੰਗ ਕਰਕੇ ਆਇਆ, ਹੁਣ ਗੁਰਦਾਸਪੁਰ ਤੇ ਪਠਾਨਕੋਟ ਦੋਨਾਂ ਜ਼ਿਲ੍ਹੇ ਦੀ ਮਿਲਾ ਕੇ ਕੀਤੀ ਹੈ। 100 ਵਾਰ 7 ਤਰੀਕ ਨੂੰ 9 ਵਜੇ ਖੰਨਾ ਮੰਡੀ ਤੋਂ ਤਿੰਨ ਜ਼ਿਲ੍ਹਿਆਂ ਦਾ ਕਾਫਲਾ ਮੋਗਾ, ਲੁਧਿਆਣਾ ਤੇ ਫਤਿਹਗੜ੍ਹ ਸਾਹਿਬ ਤੋਂ ਜਾਏਗਾ। ਮੰਗਲਵਾਰ ਕਾਫਲਾ ਸਵੇਰੇ 9 ਵਜੇ ਰਾਜਪੁਰੇ ਇਕੱਠੇ ਹੋਣਗੇ। ਇਹ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਤੇ ਤਰਨਤਾਰਨ 4 ਮਾਝੇ ਦੇ ਜ਼ਿਲ੍ਹੇ। ਜਦੋਂ ਇਹ ਉੱਥੇ ਪਹੁੰਚ ਜਾਣਗੇ ਮੰਗਲਵਾਰ ਸ਼ਾਮ ਨੂੰ 4 ਵਜੇ 3 ਵਜੇ, ਉਦੋਂ ਕਾਫਲਾ ਉੱਥੋਂ ਵਾਪਸੀ ਕਰ ਲਏਗਾ। ਇਹ ਇਸੇ ਤਰ੍ਹਾਂ ਰੂਟੀਨ ਚੱਲਦਾ ਰਹੇਗਾ। ਬੁੱਧਵਾਰ ਸਵੇਰੇ ਫਰੀਦਕੋਟ, ਬਠਿੰਡਾ, ਮਾਨਸਾ ਤੇ ਮੁਕਤਸਰ 4 ਜ਼ਿਲ੍ਹੇ ਜਾਣਗੇ। ਇਸੇ ਤਰ੍ਹਾਂ ਰੋਟੇਸ਼ਨ ਦੇ ਵਿੱਚ ਇਹ ਕਾਫਲਾ ਤਦ ਤੱਕ ਜਾਂਦਾ ਰਹੇਗਾ, ਤਿੰਨ ਤਿੰਨ ਚਾਰ ਚਾਰ ਜ਼ਿਲ੍ਹਿਆਂ ਦਾ ਬਣ ਕੇ, ਜਦ ਤੱਕ ਮੋਦੀ ਸਰਕਾਰ ਇਹ ਕਾਲੇ ਕਾਨੂੰਨਾਂ ਨੂੰ ਵਾਪਸ ਨਹੀਂ ਲੈਂਦੀ, ਜਦ ਤੱਕ ਸਾਡੇ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਸੈਟੀਸਫਾਈਡ ਨਹੀਂ ਹੁੰਦੇ। ਕਿਉਂਕਿ ਇਹ ਜਿਹੜੇ ਕਾਨੂੰਨ ਹੈ, ਇਹ ਦੇਸ਼ ਮਾਰੂਗਾ, ਕਿਸਾਨ ਮਾਰੂਗਾ, ਵਪਾਰ ਮਾਰੂਗਾ, ਪੰਜਾਬ ਮਾਰੂਗਾ। ਉਹਦੇ ਵਿੱਚ ਲੜਾਈ 5 ਜੂਨ ਤੋਂ ਹੀ, ਜਦੋਂ ਉਹਨਾਂ ਨੇ ਆਰਡੀਨੈਂਸ ਲੈਂਦੇ ਆ ਕੋਰੋਨਾ ਦੇ ਕਹਿਰ ਮੱਚੇ ਦੇ ਵਿੱਚ, ਇਹ ਕਹਿੰਦੇ ਕਿਸਾਨਾਂ ਦੇ ਹਿੱਤ 'ਚ ਗੱਲ ਕੀਤੀ ਹੈ। ਹਿੱਤ ਦੀ ਵਿਆਹ ਦੀ ਗੱਲ ਉਦੋਂ ਕਰੀਦੀ ਹੈ ਜਦੋਂ ਘਰ 'ਚ ਖੁਸ਼ੀ ਹੋਵੇ। ਇੱਕ ਪਾਸੇ ਐਡੇ ਹਾਲਾਤ ਮਾੜੇ ਹੋਏ ਆ, ਘਰ ਘਰ ਲੋਕ ਕੋਰੋਨਾ ਨਾਲ ਫਾਈਟਡ ਹੋ ਗਏ, ਦੁਨੀਆ ਭਰ ਦੇ ਲੋਕ ਤੜਫਦੇ ਪਏ ਆ, ਇਹਨਾਂ ਲਿਆ ਕੇ ਕਿਸਾਨਾਂ ਦੇ ਹਿੱਤ ਦੀ ਗੱਲ ਕਰਤੀ, ਇਹ ਕਿੱਧਰ ਦੀ ਗੱਲ ਹੈ। ਲੇਕਿਨ ਮੋਦੀ ਸਾਹਿਬ ਭੁੱਲ ਗਏ ਕਿ ਮੈਂ 370 ਧਾਰਾ ਤੋੜਤੀ, ਮੈਂ ST ਆਪਣੇ GST ਲਗਾਤੀ, ਮੈਂ ਨੋਟਬੰਦੀ ਕਰਤੀ, ਮੈਂ CAA ਲੈਂਦਾ, ਲੋਕ ਦੱਬ ਗਏ 6-6 ਮਹੀਨੇ, 3-3, 4-4 ਮਹੀਨੇ। ਲੇਕਿਨ ਉਹਨਾਂ ਨੂੰ ਨਹੀਂ ਪਤਾ ਸੀ ਵੀ ਹੁਣ ਜਿਹੜਾ ਨਾ ਪੰਜਾਬੀਆਂ ਦੇ ਸਿੰਘ ਨੂੰ ਹੱਥ ਪਾਇਆ, ਇਹ ਪੰਜਾਬੀ ਇਸ ਤਰ੍ਹਾਂ ਪਛਾਣ ਹੀ ਹਟਣਗੇ, ਇਹ ਫਤਿਹ ਕਰਕੇ ਮੁੜਨਗੇ। ਅਸੀਂ ਕਿਸਾਨ ਜਥੇਬੰਦੀਆਂ ਨੇ ਧਰਵਾਦੀ ਹੈ, ਇਹ ਲੜਾਈ ਸਭ ਤੋਂ ਪਹਿਲਾਂ ਆੜਤੀ ਵੀਰਾਂ ਦੀ ਹੈ, ਜਿਹਨਾਂ ਨੂੰ ਇਹ ਵਿਚੋਲੇ ਦੱਸਦੇ ਆ। ਮੋਦੀ ਸਾਹਿਬ ਜਦੋਂ ਵੋਟਾਂ ਲੈਣੀਆਂ ਤੇ ਇਹਨਾਂ ਦੇ BJP ਦੇ ਲੀਡਰ ਸਾਹਿਬਾਨ ਕਹਿੰਦੇ ਆ, ਵਪਾਰੀ ਭਾਈਓ, ਹਮ ਆਪਕੇ ਲਈ ਲੜਾਈ ਲੜਾਂਗੇ, ਹਮ ਆਪਕੇ ਬਿਜ਼ਨਸ ਕੋ ਆਗੇ ਲਜਾਏਂਗੇ, ਲੇਕਿਨ ਇਹ ਤਾਂ ਖਤਮ ਕਰਨ ਦੇ ਲੱਗ ਗਏ। ਇਸ ਕਰਕੇ ਅਸੀਂ ਅੱਜ ਮੋਦੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਮੋਦੀ ਸਾਹਿਬ ਭੁੱਲ ਜਾਓ, ਇਹ ਜੇ ਤੁਹਾਡਾ ਪੰਗਾ ਪਿਆ ਬਿਹਾਰ ਨਾਲ, UP ਨਾਲ, ਹੋਰਨਾਂ ਸਟੇਟਾਂ ਨਾਲ, ਵਪਾਰੀਆਂ ਨਾਲ, ਅੱਜ ਪੰਗਾ ਪਿਆ ਤੁਹਾਡੇ ਪੰਜਾਬ ਦੇ ਨੌਜਵਾਨਾਂ ਨਾਲ, ਪੰਜਾਬ ਦੀ ਯੂਥ ਨਾਲ, ਉਹਨਾਂ ਲੋਕਾਂ ਦਾ ਜਿਨ੍ਹਾਂ ਦਾ ਇਤਿਹਾਸ ਕੁਰਬਾਨੀਆਂ ਭਰਿਆ, ਜਿਨ੍ਹਾਂ ਦੇ ਗੁਰੂਆਂ ਦਾ ਇਤਿਹਾਸ ਇੰਨਾ ਕੁਰਬਾਨੀਆਂ ਭਰਿਆ ਕਿ ਵਰਲਡ ਦੇ ਵਿੱਚ ਲੋਕ ਉਹਨਾਂ ਨੂੰ ਅੱਜ ਵੀ ਯਾਦ ਕਰਦੇ ਨੇ। ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਧਰਨਾ ਜਿਹੜਾ ਹੈ ਇਹਨੂੰ ਹਵਾ ਦਿੱਤੀ ਜਾ ਰਹੀ ਹੈ। ਰਣਨੀਤੀ ਇਹ ਹੈ ਵੀ ਕਿਸਾਨ ਜਿਹੜਾ ਸਾਡਾ ਸੂਬਾ ਹੈ, ਖੇਤੀ ਪ੍ਰਧਾਨ ਸੂਬਾ ਹੈ, ਇਸ ਕਰਕੇ ਹਰ ਬੰਦਾ ਇਸ ਨਾਲ ਜੁੜਿਆ ਹੈ। ਕਿਸਾਨੀ ਨੇ ਮੁੱਢ ਹੈ ਇਸ ਸੂਬੇ ਦਾ, ਕਿਸਾਨਾਂ ਨੇ ਇਹ ਅੰਦੋਲਨ ਸ਼ੁਰੂ ਕੀਤਾ, ਸਾਡਾ ਫਰਜ਼ ਬਣਦਾ, ਅਸੀਂ ਆਪਦੇ ਫਰਜ਼ ਦੀ ਪੂਰਤੀ ਕਰਦੇ ਹੋਏ ਕਿਸਾਨ ਅੰਦੋਲਨ 'ਚ ਵਿੱਚ ਆਵਾਂਗੇ। ਸਾਨੂੰ ਇਹ ਗੱਲ ਕਹਿੰਦਿਆਂ ਫਖਰ ਵੀ ਮਹਿਸੂਸ ਹੁੰਦਾ ਕਿ ਹਿੰਦੁਸਤਾਨ ਦੇ ਵਿੱਚ ਜਦੋਂ 60-70 ਦਾ ਦਹਾਕਾ ਸੀਗਾ, ਉਦੋਂ ਸਾਰਾ ਹਿੰਦੁਸਤਾਨ, ਬਹੁਤ ਸਾਰਾ ਹਿੰਦੁਸਤਾਨ ਭੁੱਖਾ ਮਰ ਰਿਹਾ ਸੀ, ਅਤੇ ਜਦੋਂ ਵੀ ਕਦੇ ਹੱਦਾਂ 'ਤੇ, ਸਰਹੱਦਾਂ 'ਤੇ ਲੋੜ ਪਈ
ਤਾਂ ਲਾਲ ਬਹਾਦਰ ਸ਼ਾਸਤਰੀ ਨੇ ਇੱਕ ਨਾਰਾ ਦਿੱਤਾ ਜੈ ਜਵਾਨ ਜੈ ਕਿਸਾਨ ਅਤੇ ਉਸ ਨੂੰ ਜ਼ਿਆਦਾਤਰ ਪੰਜਾਬ ਨੇ ਪੂਰਾ ਕੀਤਾ। ਔਰ ਮੈਂ ਕਹਾਂਗਾ ਕਿ ਜਦੋਂ ਕੋਈ ਕਿਸੇ ਤੋਂ ਬੰਦਾ ਕੋਈ ਚੀਜ਼ ਲੈ ਲੈਂਦਾ ਉਹਦੇ ਲਈ ਕੋਈ ਸਾਨ ਕਰਦਾ ਕੰਮ ਕਰਦਾ ਅਤੇ ਉਹਦਾ ਸਾਨ ਜੇ ਉਹ ਕੰਮ ਕਰਵਾਉਣ ਤੋਂ ਬਾਅਦ ਨਾ ਉਹਦਾ ਗੁਣ ਜਾਣੇ ਤਾਂ ਉਹਨੂੰ ਆਪਾਂ ਕਹਿੰਦੇ ਹਾਂ ਕਿਰਤ ਘਾਣੇ। ਜਿਹੜੀ ਸੈਂਟਰ ਦੀ ਸਰਕਾਰ ਹੈ ਮੋਦੀ ਸਰਕਾਰ ਹੈ ਇਹ ਕਿਰਤ ਘਾਣਾ ਹੈ ਕਿਉਂਕਿ ਪੰਜਾਬ ਦੇ ਲੋਕਾਂ ਨੇ ਸਾਰੇ ਹਿੰਦੁਸਤਾਨ ਦਾ ਪੇਟ ਭਰਿਆ ਸਰਹੱਦਾਂ 'ਤੇ ਹਿੰਦੁਸਤਾਨ ਨੂੰ ਬਚਾਇਆ। ਤੁਹਾਡੇ ਗੁਆਂਢ 74 ਦੀ ਲੜਾਈ ਵੇਲੇ ਜਦੋਂ ਪਾਕਿਸਤਾਨ ਭਾਰਤ ਦੇ ਹਿੱਸੇ 'ਚ ਐਂਟਰ ਹੋ ਗਿਆ ਤਾਂ ਉਦੋਂ ਉਸ ਵੇਲੇ ਦੀ ਸਰਕਾਰ ਨੇ ਇੱਥੋਂ ਦੀ ਫੌਜ ਨੂੰ ਕਹਿ ਦਿੱਤਾ ਤੁਸੀਂ ਵਾਪਸ ਆ ਜਾਓ ਤਾਂ ਉਹਦੇ 'ਚ ਸਰਦਾਰ ਗੁਰਬਖਸ਼ ਸਿੰਘ ਜਿਹੜੇ ਸੀਗੇ ਉਹ ਅਗਵਾਈ ਕਰ ਰਹੇ ਸੀ ਫੌਜ ਦੀ ਤਾਂ ਉਹਨੇ ਕਿਹਾ ਆਪਦੀ ਸਿੱਖ ਰੈਜੀਮੈਂਟ ਨੂੰ ਬੁਲਾ ਕੇ ਕਿ ਅਗਰ ਜੇ ਆਪਾਂ ਪਿੱਛੇ ਹਟ ਗਏ ਤਾਂ ਆਪਣੇ ਪੰਜਾਬੀਆਂ ਦੀ ਤਹੀਨ ਹੋਵੇਗੀ ਆਪਣੇ ਗੁਰੂਆਂ ਦਾ ਦਸਵੇਂ ਪਾਤਸ਼ਾਹ ਦਾ ਜੋ ਆਪਾਂ ਨੂੰ ਉਹਨੂੰ ਸਿਖਾਇਆ ਜ਼ੁਲਮ ਅਤੇ ਜਬਰ ਦੇ ਖਿਲਾਫ ਲੜਨਾ ਜਾਨ ਜਾਏ ਤਾਂ ਜਾਏ ਪਰ ਆਪਾਂ ਪਿੱਛੇ ਨਹੀਂ ਹਟਣਾ ਗਾ ਤਾਂ ਉਹਨਾਂ ਨੇ ਆਪਦੇ ਦੇਸ਼ ਦੀ ਰਾਖੀ ਲਈ ਉਹ ਇਹ ਲੜਾਈ ਲੜੀ ਕਿ ਉਹ ਮੁਸਲਮਾਨਾਂ ਨੂੰ ਪਾਕਿਸਤਾਨ ਵਾਲਿਆਂ ਨੂੰ ਫੌਜੀਆਂ ਨੂੰ ਹਰਾ ਕੇ ਅੱਗੇ ਵਧੇ। ਇਸ ਕਰਕੇ ਮੋਦੀ ਨੂੰ ਸੋਚਣਾ ਚਾਹੀਦਾ ਕਿਰਤ ਘਾਣਾ ਬਣੇ ਜਿਨ੍ਹਾਂ ਲੋਕਾਂ ਨੇ ਹਮੇਸ਼ਾ ਦੇਸ਼ ਨੂੰ ਬਚਾਉਣ ਲਈ ਮੋਢੀ ਬਣ ਕੇ ਕੰਮ ਕੀਤਾ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ। ਅੱਜ ਪੰਜਾਬ ਦੇ ਲੋਕਾਂ ਨੇ ਕਿਸਾਨਾਂ ਨੇ ਜਿਹੜਾ ਸਾਡਾ ਪਿੱਛੇ ਇਤਿਹਾਸ ਗਵਾਹ ਹੈ ਚਾਹੇ ਉਹ ਮੁਗਲ ਰਾਜ ਨੂੰ ਖਤਮ ਕਰਨ ਲਈ ਚਾਹੇ ਅੰਗਰੇਜ਼ਾਂ ਨੂੰ ਭਜਾਉਣ ਲਈ ਚਾਹੇ ਪਾਕਿਸਤਾਨ ਚੀਨ ਦੀ ਸਰਹੱਦ 'ਤੇ ਲੜਾਈ ਲੜਨ ਦਾ ਜਿੰਨੀ ਲੜਾਈ ਲੜੀ ਹੈ ਜਿਹੜਾ ਉਹ ਪੁਰਾਣਾ ਇਤਿਹਾਸ ਸੀਗਾ ਜਿੱਥੇ ਅਸੀਂ ਕਹਿੰਦੇ ਹਾਂ ਦੇਸ਼ ਨੂੰ ਯਾਦ ਕਰਾਉਣ ਲਈ ਪੰਜਾਬ ਨੇ 80% ਕੁਰਬਾਨੀਆਂ ਦਿੱਤੀਆਂ ਅੱਜ ਇਸ ਗੱਲ ਦਾ ਇਤਿਹਾਸ ਬਣੇਗਾ ਕਿ ਪੰਜਾਬ ਦੇ ਲੋਕਾਂ ਨੇ 90% ਅੱਜ ਉਸ ਅੰਦੋਲਨ 'ਚ ਹਿੱਸਾ ਪਾਇਆ ਔਰ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਜਾਗ ਲਾਈ ਹੈ। ਇਕੱਲਾ ਪੰਜਾਬ ਨਹੀਂ ਹਰਿਆਣੇ ਦਾ ਕਿਸਾਨ ਉੱਠਿਆ ਯੂਪੀ ਦਾ ਕਿਸਾਨ ਉੱਠਿਆ ਰਾਜਸਥਾਨ ਦਾ ਕਿਸਾਨ ਉੱਠਿਆ MP ਦਾ ਕਿਸਾਨ ਉੱਠਿਆ ਕੇਰਲਾ ਦਾ ਕਿਸਾਨ ਉੱਠਿਆ ਸਾਰੀਆਂ ਸਟੇਟਾਂ ਦੇ ਕਿਸਾਨ ਉੱਠੇ ਆ ਔਰ ਮੈਂ ਇਸ ਗੱਲ 'ਤੇ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਅਤੇ ਪੰਜਾਬ ਦੀ ਯੂਥ ਨੂੰ ਮੁਬਾਰਕਬਾਦ ਦਿੰਦਾ ਔਰ ਹਰ ਵਰਗ ਦੇ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਤੁਸੀਂ ਸਾਰੇ ਇਹੋ ਜਿਹੇ ਪੰਜਾਬੀ ਸਾਰਿਆਂ ਦਾ ਸਾਡਾ ਫਰਜ਼ ਬਣਦਾ ਅਸੀਂ ਇਸ ਅੰਦੋਲਨ 'ਚ ਵੱਧ ਤੋਂ ਵੱਧ ਹਿੱਸਾ ਪਾਈਏ।